मैं कोई मजाक नहीं कर रही, ये तेनु तलाक दूंगा ते कल नु करवा जो दा वर्त मैं रखांगी अपने हस्बैंड ले। तू आपदे हस्बैंड नहीं रख ली जेड़ा तेरा हस्बैंड हैगा। हेलो की ड्रामा कर रहे तू आपदे घर वाले सामने, हुन तू मुक करना। मैं व्याही वरी नहीं हैगी, जे तू व्याही वरिया तेरा मतलब ये नहीं हैगा तू जो मर्जी करिया मैं मेनू धोखा दे के। परवीन इन्हें ते ना धोखा करे, ये गल्ला च ना आपदे पेक्या नु फोन कर ला ते फोन करके इत्थे चल जा। बुलबुला की खुशबू लगती मेरी खुशबू नी शैम्पू दी है पागल समान लिया दो मैं लंबी उम्र वरत रखना है बस फल फ्रूट होंगे जा फिर मेकअप का समान लिया दो क्योंकि मैं रेडी होना कल मेकअप की तो जरूरत ही नहीं हैगी तुम तो मेकअप तो बनी सोने वाले हो रहन दो बस मस्के ना लाया करो सारा दिन मैनू होर ही होने लग जाना भी पता नहीं जान की कहन लग रहे प्रवीण मैं कदे पहला झूठ बोलिया वो तो ठीक है पर मैं डर लगता रहा भी तुम किसी होर ना गल कर लो और पता की आ मेरी ज्योति सहेली सी ना उन्होंने हसबेंड ਵਿਆਹ ਕਰਾਉਣ ਤੋਂ ਬਾਅਦ ਵੀ ਉਹ ਕਿਸੇ ਹੋਰ ਕੁੜੀ ਨਾਲ ਰਿਲੇਸ਼ਨ 'ਚ ਰਹਿ ਅਤੇ ਉਹਨਾਂ ਨੇ ਚੀਟ ਕੀਤਾ ਉਹਨਾਂ ਨੂੰ ਛੱਡ ਕੇ ਚਲ ਗਏ ਉਹ ਮੈਨੂੰ ਡਰ ਲੱਗਦਾ ਰਹਿੰਦਾ ਪ੍ਰਵੀਨ ਦਵਿੰਦਰ ਨਾ ਕਦੇ ਵੀ ਤੈਨੂੰ ਧੋਖਾ ਨਹੀਂ ਦੇਊਗਾ ਠੀਕ ਹੈ ਇਹ ਚੀਜ਼ ਦੀ ਚਿੰਤਾ ਨਾ ਤੂੰ ਕਰ ਉਹ ਤਾਂ ਮੈਨੂੰ ਯਕੀਨ ਆ ਤੁਹਾਡੇ 'ਤੇ ਮੇਰੀ ਜ਼ਿੰਦਗੀ 'ਚ ਤੂੰ ਹੀ ਸੀ ਪਹਿਲਾਂ ਵੀ ਅਤੇ ਤੂੰ ਹੀ ਹੋਣਾ ਅਤੇ ਤੂੰ ਹੀ ਰਹੇਂਗੀ ਮੈਂ ਤਾਂ ਹਮੇਸ਼ਾ ਪਰਮਾਤਮਾ ਨੂੰ ਇਹ ਪ੍ਰੇ ਕਰਦਾ ਵੀ ਆਪਣਾ ਸੱਤਾਂ ਜਨਮਾਂ ਦਾ ਸਾਥ ਹੋਵੇ ਕਿਉਂਕਿ ਤੂੰ ਜਦੋਂ ਦੀ ਮੇਰੀ ਜ਼ਿੰਦਗੀ 'ਚ ਆਇਆ ਮੇਰੀ ਜ਼ਿੰਦਗੀ ਲੱਕੀ ਹੋ ਗਈ चलो हूं ना तुसी नहा लो मैं ना रोटी पानी बना ला मैं तो पहले ही नहा लिया 4 बजे सवेरे। अच्छा हां मेनू नहीं पता लगया मेरे च भी हुन तेरे वाले गुण आ गए पहले मैं घट नहाउंदा सी पर मैं हुन वध नहाउण लग गया स्नेहा स्नेहा नहा ले मैं चल ठीक है तुसी हासे ने मेनू बाली क्यूट ना देखो रिया सिखा आयो चंगा मस्के नाल लाया थोड़ा जा चल ठीक है मैं तुसी बाजार जायो ते मैं खाना खुना बना ला ठीक है। दूजी गल होर तू कह रही सी ना भी तेरी फ्रेंड ਉਹਨੂੰ ਉਹਦੇ ਹਸਬੈਂਡ ਨੇ ਚਿੱਟ ਕੀਤਾ ਮੈਨੂੰ ਨਹੀਂ ਲੱਗਦਾ ਵੀ ਜਿੰਨਾ ਚਿਰ ਹਨਾ ਬੰਦਾ ਆਪ ਪਹਿਲ ਨਾ ਕਰੇ ਵੀ ਉਹਨਾਂ ਦਾ ਕੋਈ ਰਿਸ਼ਤਾ ਤੋੜ ਸਕਦਾ ਤੇ ਦੂਸਰੀ ਗੱਲ ਆਪਣੇ ਪਿਆਰ ਨੂੰ ਕਿਸੇ ਨਜ਼ਰ ਨਹੀਂ ਲੱਗ ਸਕਦੀ ਤੇ ਨਾ ਹੀ ਆਪਣਾ ਪੈਰ ਟੁੱਟੇ ਤੁਸੀਂ ਟੈਨਸ਼ਨ ਨਾ ਲਿਆ ਕਰੋ ਅੱਛਾ ਤਾਂ ਆਏ ਪਿੰਡੋ ਦਾ कोई गल नहीं आज तो बाद हिदे पुठे दिन शुरू हो गए ना इहदी जिंदगी च तूफान नहीं आई ना मैं मेरा नाम भी बुलबुल नहीं। सत श्री अकाल बुआ जी। सत श्री अकाल भाई। और कि मैं ठीक हो? हां ठीक है भाई ठीक है। हो तुसी दसो और दस तेरे परिवार के में सारे ठीक ने कृपा रहे गुरु जी। चलो कृपा ही चाहिंदी आ। ओहो पुआ जी तू बाली हो लिसे जे हो गए बाली बुढ़े जे हो गए हुन भाई बुढ़े पा आ गया फिर बुढ़े हो गए हुन नहीं ये तो खैर ठीक है तो बुढ़े पा आ गया और मैं बाली ले हो रहे हो ना और फिर कोई ठीक है भाई वैसे गुरु घर गए सी मैं कह आउंदी हुंदी सुन मिल गई। चल बढ़िया पुआ जी गुरु घर तो जाया ने अच्छा तो गुरु घर भी नहीं जाया जांदा हैगा भाई जाके आउने सी तो गुरु घर काकड़े तू तो बढ़िया जाया आउने गुरु घर सरजीत बेबे बैठी हां भाई सत श्री अकाल बीबी सत श्री अकाल भाई
ਬੜੇ ਟਾਈਮ ਬਾਦੋਂ ਕਿਹੜਾ ਮਾਰਿਆ ਬੀਬੀ ਤੂੰ? ਉਹ ਭਾਈ ਬਸ ਐਂ ਟਾਈਮ ਹੀ ਨਹੀਂ ਲੱਗਦਾ ਹੁਣ ਦਾ। ਮੈਂ ਤੈਨੂੰ ਗੁਰਦੁਆਰੇ ਤਾਂ ਦੇਖਦਾ ਹੁੰਦਾ ਸਵੇਰੇ ਸਵੇਰੇ, ਆਹ ਦੇਖ ਲਾ ਇਹ ਤੋਂ ਤਾਂ ਜਾਇਆ ਨਹੀਂ ਹੁੰਦਾ ਸਾਡਾ ਵੀ ਬੁੜੀ ਜਾਇਆ ਵੀ ਨਹੀਂ ਜਾਂਦਾ ਆ। ਤੇ ਦਾਦੀ ਤੈਨੂੰ ਮੈਂ ਰੋਜ਼ ਦੇਖਦਾ ਗੁਰਦੁਆਰੇ। ਮੈਂ ਭਾਈ ਉੱਥੇ ਜਾ ਕੇ ਬੇਨਤੀ ਕਰਦੀ ਹਾਂ ਗੁਰੂ ਘਰ। ਅੱਛਾ। ਹਾਂ ਵੀ ਪਰਮਾਤਮਾ ਹੁਣ ਤੂੰ ਆਪਦੇ ਚਰਨੀ ਲਾ ਲੈ ਸਾਨੂੰ, ਬਥੇਰੀ ਉਮਰ ਭੋਗ ਲਈ। थोड़ी जी चाह सुखजीत नहीं चाह सारा दिन चल ठीक कोई ना वधिया मिल गई बेचारी आपां नूं हना। चल नी मेरी गल सुन सुखजीत। हाँ बीबी। नी अपने दा पिंड च हाहाकार मची पई आगी। की हो गया? नी आ रहा होगा सीबो दा पोता पिंड च गवांड च कुड़ी लै गया कढ के। हाँ और सानू पता नहीं तेन ऐ कहती तू भी माड़ा मुंडा दा ध्यान रखा कर। कोई ना चल नहीं है फिर भी माड़ा मोटा दो रखना चाहिए ध्यान पुत। पटियाले पढ़दी सी। बुलबुल बुलबुल तुसी ना थोड़े ज्यादा सोहने हो गए हुण मैनूं पछाण नहीं आई। हां जी मैं ठीक हां। मैं नहीं तैनूं देखा थी कदे। हाँ, सियानी हाँ, कुड़ी हाँ, कुछ नहीं बस मैं सब्जी जी बनान लग दी सी। मैं आख्या भी चल देखदी आ भी कादी सब्जी बनाउणी। वैसे मन तां है नहींगा। मैं आख्या चल कोई गल नहीं देख लैंदी आ। चल वी सेम करो मटर पनीर बना लो डेवी नूं बहुत ज्यादा पसंद ने। थानू किद्दां पता? ओहो मैं डेवी दे नाल पढ़ी आं पटियाले तां करके मैनूं ओहदी ना सारीआं हरकतां दा पता। ओहनूं की चीज पसंद है की नहीं ते किथे जाणा पसंद है सब कुछ पता मैनूं ओहदे बारे। अच्छा ठीक आ। चलो मैं जाके रेस्ट कर ला करियो। एक ना तुस मेरे वास्ते कॉफी बना दियो ते टोस्ट कर दियो है ना। मतलब ब्रेड टोस्ट ब्रेड नु गरम कर दियो। अच्छा अच्छा मैंने पता नहीं ना इना। चलो ठीक है हाँ। आज तो बाद थोनू पता लग जूगा चीजा बारे। मैं थोनू नवी नवी चीजा ना बनानी सिखावांगी। ते वैसे डेवी कदों तक आउणगे? ओ थोड़ा जिहा बाजार गए ने कल नु करवा चौथ है ना।
इस करके तैयारियां च लग गया, समान लेन गया मेरे वास्ते थोड़ा जा। अच्छा करवा चौथ है कल, क्या तुहानू तो नहीं पता? नहीं मेरे ना माइंड तो स्किप हो गई सी गल। अच्छा फिर तुसी भी मैरिड होंगे, तुसी भी रखदे होंगे? नहीं नहीं मैं अनमैरिड हां। अच्छा चल कोई गल नहीं, पता लग जाएगा जब ब्याह हो गया ना। अच्छा चलो मैं लग। हां हां केड़ी फ्रेंड आ, चलो कोई गल नहीं। आ तो रेदे हो गए स्प्रे, आ खाला हो गए, आ कादे ला रखे ने उन्हें ਕੀ ਹਿਸਾਬ ਕਰੀ ਜਾਣਾ, ਮੇਰੀ ਗੱਲ ਸੁਣ ਲਓ। ਮੈਂ ਚਾਹ ਦੀ ਖੜੀ ਹੱਥ ਮਚੀਆਂ ਨੇ ਮੇਰੇ, ਉਹ ਲਿਆ ਆਪਣਾ ਉਹ ਹੱਥ ਮਚਾ ਤੇ, ਕੋਈ ਢੰਗ ਨਾਲ ਤਾਂ ਫੜਾ ਦਿਆ ਕਰ, ਕੁੰਡਾ ਦੇ ਦਿਆ ਕਰ ਇੱਧਰ। ਚਲ ਚਲ ਕੋਈ ਬਸ ਤੇ ਰੱਖ ਲਓ, ਤੂੰ ਕਦੇ ਕੋਈ ਢੰਗ ਨਾਲ ਕੰਮ ਕਰ ਲਿਆ ਕਰ। ਬਸ ਮੈਨੂੰ ਤਾਂ ਢੰਗ ਨਾਲ ਆਉਂਦੀ ਨਹੀਂ ਹੈਗੇ, ਉਹ ਹੱਸੀ ਜਾਊ ਨਾ ਕੋਈ ਕੰਮ ਚੱਜ ਨਾਲ ਕਰੇ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦੀ ਸੀ। ਹਾਂ ਉਹ ਨਾ ਕੁੜੀ ਆਪਣੇ ਦਵਿੰਦਰ ਨਾਲ ਨਹੀਂ ਪੜ੍ਹਦੀ ਸੀ, ਦੇਖੀ ਕਾਪੀ ਕਿਵੇਂ ਸਿੱਟੀ ਹੈਗੀ। ਤੈਨੂੰ ਠੀਕ ਜੀ ਨੀ ਲੱਗਦੀ, ਉਹ ਆਈ ਹੈ ਤੂੰ ਪਹਿਲੀ ਕਿਵੇਂ ਜੱਜ ਕਰ ਲੈ ਵੀ ਤੈਨੂੰ ਠੀਕ ਨੀ ਲੱਗਦੀ। ਹੁਣ ਪਤਾ ਨੀ ਪਰਖ ਨੀ ਹੁੰਦੀ ਬੰਦੇ ਦੀ, ਲੈ ਬਾਲ ਹੀ ਡੇਵੀ ਜੀ ਕਰਦੀ ਆ ਤਾਂ ਜਵਾਕ ਨਾ ਇੱਕ ਦੂਜੇ ਕੋਲੇ ਜਾਂਦੇ ਹੀ ਨੇ, ਪੜ੍ਹੇ ਲਿਖੇ ਜਵਾਕਾਂ ਚ ਕੋਈ ਉਹ ਨੀ ਹੁੰਦਾ ਵੀ ਉਹ ਗਲਤ ਹੀ ਨੇ, ਤੂੰ ਹੋਰ ਹੀ ਸੋਚਦੀ ਆ ਪੁੱਠਾ। ਜਾਂਦੇ ਤਾਂ ਹੈਗੇ ਨੇ, ਫਿਰ ਵੀ ਫਰਕ ਤਾਂ ਹੁੰਦਾ, ਮੈਨੂੰ ਤਾਂ ਹੋਰ ਹੀ ਲੱਗੀ ਆ। ਆਪਣਾ ਮੁੰਡਾ ਤਾਂ ਵੈਸੇ ਐ ਨੀ ਇਹ ਜਾ ਬਾਲੀ, ਕੁਛ ਸੋਹਣੀ ਵਾਲੀ ਹੈ ਨਾ ਉਹ। ਜਦੋਂ ਆਪਣਾ ਮੁੰਡਾ ਹੀ ਨੀ ਹੈਗਾ ਤੇ ਫਿਰ ਉਹ ਕਿਵੇਂ ਗਲਤ ਹੋ ਜੇ? ਮੁੰਡਾ ਤਾਂ ਹੈ ਨੀ ਹੈਗਾ, ਤੈਨੂੰ ਪਤਾ ਅੱਜ ਕੱਲ ਕੁੜੀਆਂ ਇਹੋ ਜਿਹੀਆਂ ਨਹੀਂ ਹੁਣ ਤਾਂ ਕਾਹਨੂੰ ਛੱਡਦੀਆਂ ਨੇ ਅੱਜ ਕੱਲ ਦੇ ਮੁੰਡਿਆਂ ਨੂੰ। ਮੁੰਡੇ ਦੇਖ ਇੱਕ ਪਾਸੇ ਤੋਂ ਮੁੰਡੇ ਦੀ ਤਾਰੀਫ ਕਰੀ ਜਾਂਦੇ ਆ, ਕੁੜੀ ਨੂੰ ਤੂੰ ਮਾੜਾ ਕਹੀ ਜਾਂਦੇ ਆ, ਉਹ ਜਦੋਂ ਮੁੰਡਾ ਹੀ ਨੀ ਗਲਤ ਕੰਮ ਲਈ ਉਹ ਕਿਵੇਂ ਗਲਤ ਹੋ ਜੂ? ਨਹੀਂ ਛੱਡਦੀਆਂ ਅੱਜ ਕੱਲ ਸੋਹਣੀਆਂ ਚਣਕੀਆਂ, ਉਹੀ ਗੱਲ ਕਿੰਨੇ ਚੰਗੇ ਹੋਣ, ਇਹ ਸਿਰ ਚ ਇਹੋ ਜਿਹਾ ਕੁਛ ਹੀ ਪਾ ਦਿੰਦੀਆਂ ਹੁੰਦੀਆਂ ਨੇ। ਮੈਨੂੰ ਤਾਂ ਇਹ ਲੱਗਦਾ ਵੀ ਤੂੰ ਕੁਛ ਵਹਿਮਣ ਹੀ ਜ਼ਿਆਦਾ ਹੋ ਗਈ। ਨਹੀਂ ਵਹਿਮਣ ਤਾਂ ਕਾਹਨੂੰ ਹੋ ਗਈ, ਮੈਂ ਵੀ ਵੈਸੇ ਮੈਨੂੰ ਦੱਸਣ ਦਾ ਮੇਰਾ ਫਰਜ਼ ਹੈਗਾ, ਠੀਕ ਹੈ ਨਾ? ਕੱਲ੍ਹ ਕੋਲ ਕੋਈ ਗੱਲਬਾਤ ਹੋਈ ਤੁਸੀਂ ਕਹੋ ਤਾਂ ਨਹੀਂ ਮਾਂ ਪੜ੍ਹ। ਲੈ ਦੱਸਣ ਦਾ ਫਰਜ਼ ਹੈ, ਕੱਲ੍ਹ ਨੂੰ ਕੋਈ ਗੱਲਬਾਤ ਹੋ ਜੂ, ਉਹ ਕਦੇ ਚੱਜ ਦੀ ਗੱਲ ਸੋਚਿਆ ਕਰ। ਇਹ ਨਹੀਂ ਵੀ ਜੇ ਕੋਈ ਜਵਾਕ ਆ ਗਿਆ, ਤੂੰ ਮੇਰੀ ਗੱਲ ਸੁਣ, ਕਦੇ ਪਟਿਆਲਾ ਚੰਡੀਗੜ੍ਹ ਟੱਪੀ ਆ? ਮੈਂ ਗਈ ਹਾਂ ਦਵਿੰਦਰ ਨਾਲ, ਫੇਰ ਹੀ ਪਤਾ ਲੱਗਿਆ। ਗਈ ਹਾਂ ਤੂੰ ਦਵਿੰਦਰ ਨਾਲ, ਫਿਰ ਉੱਥੇ ਕੀ ਦੇਖਿਆ ਤੂੰ? ਮੈਂ ਇਹਨਾਂ ਨੂੰ ਦੇਖਿਆ ਦੋਵਾਂ ਨੂੰ। ਫਿਰ ਕੀ ਗਲਤ ਦੇਖਿਆ ਤੂੰ ਜੇ ਇਹਨਾਂ ਨੂੰ ਦੇਖਿਆ ਉਹਨਾਂ ਨੂੰ? ਚੱਲ ਠੀਕ ਆ, ਤੁਸੀਂ ਤਾਂ ਨਹੀਂ ਮੰਨਦੇ, ਮੇਰਾ ਤਾਂ ਕੱਲ੍ਹ ਦਾ ਫਰਜ਼ ਸੀਗਾ। ਚਲੋ ਠੀਕ ਆ, ਮੈਂ ਤਾਂ ਕੰਮ ਕਰਦੀ ਹਾਂ, ਜਾ ਕਰ ਲੈ ਕੰਮ। ਪੁੱਠੀ ਬੱਸ ਲੈ ਜਾਂਦੀ ਹਾਂ। ਓਏ ਮਾੜਾ ਮੋਟਾ ਦਿਮਾਗ ਨੂੰ ਚੰਗੇ ਪਾਸੇ ਚਲਾ ਲਿਆ ਕਰ, ਪੁੱਠੇ ਪਾਸੇ ਨਾ ਚਲਾਇਆ ਕਰ। ਨਹੀਂ ਮੈਨੂੰ ਹਿਸਾਬ ਕਰ ਦੇ ਨੂੰ ਆ ਕੇ, ਮੈਂ ਤੁਹਾਨੂੰ ਗੱਲ ਦੱਸਦੀ ਹਾਂ ਜੀ, ਕੱਲ੍ਹ ਕਹਿਣੀ ਆ। ਚਲੋ ਆ ਵੀ ਆਹ ਪੈਸੇ ਕਾਹਦੇ ਲਾਏ ਨੇ ਉਹਨੇ, ਇਹ ਤਾਂ ਮੈਂ ਵੀ ਲਿਖ ਕੇ ਭੁੱਲ ਗਿਆ ਤੇ ਮਗਰ। ਮੰਮੀ ਆ ਫਿਰਦੀ ਆ, ਉਹ ਮੈਂ ਬੇਬੀ ਨੂੰ ਮੈਂ ਬੇਬੀ ਨੂੰ ਤਾਂ ਛੱਡਿਆ ਆ। ਪ੍ਰਵੀਨ ਕਿੱਥੇ ਆ? ਪ੍ਰਵੀਨ ਤਾਂ ਉੱਤੇ ਆ, ਤੂੰ ਬਾਹਲੀ ਟਾਈਮ ਲਾਤਾ, ਤੂੰ ਕਿੱਧਰ ਵਾ ਕੇ ਸੀਗਾ? ਓਹੋ ਤਾਂ ਹੀ ਬੈਠੀ ਰਹਿੰਦੀ ਸਾਰਾ ਦਿਨ ਮੇਰੇ ਕਮਰੇ ਚ, ਕੋਈ ਕੰਮ ਹੋਰ ਤੇਰੇ ਨੂੰ ਕੋਈ ਫਿਰਦੀ ਰਹਿਆ ਕਰ ਬਾਹਰ। ਮੰਮੀ ਹੁਣ ਮੈਂ ਫਿਰ ਬੇਬੀ ਨੂੰ ਛੱਡਣ ਗਿਆ ਸੀਗਾ, ਤੂੰ ਕੀ ਗੱਲਾਂ ਕਰਦੇ ਨਾਲੇ, ਲੜੀ ਕਾਹਤੋਂ ਜਾਨੀ ਆ? ਮੈਂ ਤੈਨੂੰ ਕੀ ਕਿਹਾ? ਏ ਬੇਤਰ ਕਿਆ ਬੁਲਬੁਲ ਆ ਰਹੀ ਆ ਬੇਸ਼ਰਮਾ, ਮੈਨੂੰ ਤਾਂ ਤੇਰੀਆਂ ਕਰਤੂਤਾਂ ਸਾਰਾ ਪਤਾ ਹੈਗਾ, ਹੈ ਉਹ ਤੇਰੇ ਪਿਓ ਤੇ ਤੇਰੇ ਦਾਦੀ ਤੋਂ ਮੈਂ ਪੜਦਾ ਰੱਖਿਆ ਹੋਇਆ ਹੈਗਾ। ਉਹ ਰੋ ਕੀ ਕਰਨ ਲੱਗੀ ਮੰਮੀ ਉਰੇ? ਤੈਨੂੰ ਪਤਾ ਹੋ ਫਿਰਦੇ ਰਹਿੰਦੇ ਸੀ ਭੌਂਕਦੇ, ਹੁਣ ਦੇਖ ਕੇ ਸਾਡਾ ਜਲੂਸ ਨਿਕਲਦਾ। ਮੰਮੀ ਮੇਰੀ ਗੱਲ ਸੁਣ, ਤੈਨੂੰ ਪਤਾ ਵੀ ਅਸੀਂ ਦੋਨੇ ਇਕੱਠੇ ਪਟਿਆਲਾ ਪੜਦੇ ਸੀ, ਸਾਡਾ ਰਿਲੇਸ਼ਨ ਸੀ ਮੰਮੀ। ਤੈਨੂੰ ਮੈਂ ਰਿਲੇਸ਼ਨ ਰੁਸ਼ਣ ਦਾ ਮੰਮੀ ਤੈਨੂੰ ਸਾਰੀ ਗੱਲ ਉਦੋਂ ਵੀ ਦੱਸੀ ਸੀ ਵੀ ਸਾਡਾ ਬ੍ਰੇਕਅਪ ਹੋ ਗਿਆ, ਉਹ ਦੋਨਾਂ ਮੈਂ ਵਿਆਹ ਕਰਾ ਲਿਆ ਪਾਪੀ, ਕਿਸੇ ਕੁੜੀ ਨਾਲ ਬਾਰੇ ਗਲਤ ਹੋਈ ਨਹੀਂ, ਦੂਰ ਵਿਆਹ ਤੋਂ ਬਾਅਦ ਇਹ ਕੀ ਕਰਨ ਲੱਗੀ ਉਰੇ? ਇਹ ਆਦਿਆਂ ਕਰ ਤੂੰ ਤਾਂ ਆਪੀ ਦੱਸੀ ਬੇ ਕਰ ਤੂੰ ਤੇ, ਹੁਣ ਤੂੰ ਵਿਆਹ ਆ ਗਿਆ, ਤੂੰ ਸ਼ਰਮ ਮੰਨਿਆ? ਮੰਮੀ ਤਾਂ ਵਿਆਹ ਤੋਂ, ਮੰਮੀ ਉਹ ਤਾਂ ਮੂੰਹ ਚੱਕ ਕੇ ਆ ਗਿਆ, ਉਹਨੂੰ ਸ਼ਰਮ ਨਹੀਂ ਆਉਂਦੀ? ਮੰਮੀ ਤਾਂ ਵਿਆਹ ਤੋਂ ਪਹਿਲਾਂ ਸੀ, ਵਿਆਹ ਤੋਂ ਪਹਿਲਾਂ ਸੀ, ਉਹ ਤਾਂ ਤੇਰੀ ਪਤੰਦਰਨੀ ਆ ਰਹੀ ਆ ਘਰੇ, ਜਾ ਹੁਣ ਉਹ ਤੇਰੀ ਪੜਾਉਣ ਵਾਲੇ ਉਹ ਜੁੰਡੇ ਪੱਟੂ, ਨਾਲੇ ਤੇਰਾ ਪਿਓ ਪੱਟੂ, ਨਾਲੇ ਤੇਰੀ ਦਾਦੀ ਪੱਟੂ, ਜਾ ਫਸਤਾ ਮੈਂ। ਹਾਂ ਫਸ ਗਿਆ ਤੇ ਤੂੰ ਕੰਜਰਾ, ਫਸਤਾ ਮੈਂ ਗਈ। ਬੁਲਬੁਲ ਕਰਨ ਕੀ ਆਈ ਹੈ ਮੈਨੂੰ ਤਾਂ ਨਹੀਂ ਸਮਝ ਆਉਂਦੀ, ਤੈਨੂੰ ਪਤਾ ਹੋ ਸਾਨੂੰ ਕੀ ਪਤਾ, ਮੇਰੀ ਮਾਰੀ ਆਈ ਆ, ਮੇਰੀ ਗੱਲ ਸੁਣ, ਪੰਜਾ ਤੇਰੀ ਮਾਰੀ ਆਈ ਆ, ਉਹ ਬੁਲਬੁਲ ਉਹ ਤਾਂ ਹੁਣ ਮੈਨੂੰ ਪਤਾ ਹੈ ਵੀ ਮੇਰੇ ਮਾਰੀ ਆਈ ਆ, ਜਦੋਂ ਮੈਂ ਵਿਆਹ ਕਰਾਉਣਾ ਸੀ ਮੈਂ ਬੁਲਬੁਲ ਨੂੰ ਕਿਹਾ ਸੀ ਵੀ ਆਪਣੇ ਸਾਰੀਆਂ ਜਿਹੜੀਆਂ ਗੱਲਾਂ ਨੇ ਵੀ ਉਹ ਖੂਚ ਪਾ। ਅੱਛਾ ਖੂਚ ਪਾ ਵੀ ਸਾਰੀਆਂ ਗੱਲਾਂ ਖਤਮ ਕਰ,
मैं तो पातियां सी मम्मी तेन तो पता चल कल क्योंकि तो मैं कोई गल को नहीं ज्यादा क्योंकि पहला तो देख मेरे मन चीज बुलबुल व्याह कराऊ जो तो मम्मी मैंने पता लगे भी बारे भी किसी होर गल कर दे मैं उसके गल तोड़ती तो मम्मी हूं दस की करना की उरे तेरी भनाऊ आई बैठी है मेरा घर खराब करूगी कल नूं करवा चौथ है उदों कड़ा थोन्ना सी दिन दिना सी घर खराब करूक ना ये जो चंडेला मगर पहना लैंदियां लूंदियां नहीं हुंदियां मैं दस्सा तैनूं हां चल मम्मी मैं जानना चंगा तां जानना जा वग जा प्रवीण नूं उंगलां ला दे किते ओ ला दे उंगलां ना उदों कड़ा तां दिना नहीं सी बेशर्म ने किथे जमीनी में चका रखे आं दे की करां ए माड़ी लादा वी हुण मारदा पोचे जे उदों कड़ा नूं पता नहीं सीगा की कंजरखाना हो ओ तन्ने होके हां करते ने इस झोद्या इस का होया है कोई गल तो मेरी गुतनी पटवाऊगा अरे आपदिया पोदिया पटवाऊगी कर दिता हूँ मैं दस कि खूह च डिगा मैं फस गई इन्हें कोई गल मेरे गल पी तुम गल पढ़ते रखे ने मेरे आपकी माड़ा भाई किसी कह सकते हैं सोहना रूम बनाया हुआ पूरी कोठी अल्टीमेट है बैड लक इतने ना मेरा हक होना सी पता नहीं इन उस की दिखा जेड़े ये ब्याह करवा लिया माती मारी हुई है डेवी की तो कोई ना आ लेंदे ये ना गल कर दी है मैं भी ना ये जिंदगी मैं खराब करी पता नहीं वो कदों कॉफी लेके आऊगी हूँ तो भुख भी लगी जाती है एक बार डेवी ने ना फोन ट्राई करके देख दी जो फोन लगता फोन ही बंद आई जाता वह तो आ लो जी थोड़ी कॉफी तुम ब्रेड टोस्ट नहीं लेके ना बाजार चो लिया आ मेरे दिमाग चो निकल गई घरे है नहीं सी चलो कोई ना मंगवा के रखियो कोई गल नहीं होर कुछ खाना तुसी नहीं कॉफी तो बिल्कुल वधिया नहीं बनाई एक तो मिठा घट है ते तो ब्लैक कॉफी जी बनाती तो मेनू बिलकुल पसंद नहीं हैगी अच्छा चलो कोई गल नहीं मैं होर बना के लिया दनी हां नहीं नो थैंक्स बस मेरा मन जा भर गया कॉफी दा टेस्ट ही खराब करता ओ हाय डेवी हेलो केवे हो ठीक हां मैं प्रवीण ने मेरी फ्रेंड आ मेरे नाल पढ़दी हुंदी सी दस ता मेनू इन्ना ने थोड़ा वास्ते कुछ खान पीन नु लेके आवा नहीं नहीं बस कुछ नहीं लेके आना हैगा बैठ प्रवीण बस बैठी बैठ कोई गल होगी नहीं नहीं सिर दूर है तो कोई गल नहीं है जी बिल्कुल ये मेरी वाइफ ने हां मेनू लग गया पता तन्नु कोई प्रॉब्लम है नहीं महा तुसी एदा मुंह मार के नहीं नहीं मैं आके कई बार कंफर्टेबल ना हूं मैं वैसे कुछ नहीं यार मैं बहुत ही कंफर्टेबल बिल्कुल एम ही है जो आंखा वर्गी बिल्कुल ठीक है वो हमेशा ही एम फेस च बनाउंदी रहंदी है कि उसका स्वभाव है गुस्सा ना करी सारे नाल शरारती सी है साडी क्लास च जब असि पटियाला पढ़दे सी इतने ज्यादा मजे करदे सी ना चलो फिर तुसी करो गलबात मैं कुछ खान पीन बना ले हैं हां प्रवीण तू जा ना तैनू की लोड़ सी इत्थे आउंदी बुलबुल मैनूं दस पहला ना तैनू की प्रॉब्लम है फिर बुलबुल तैनू अकल नहीं हैगी तूरे की करन आई आ जदों अपना सब कुछ खत्म ही हो गया सी तूरे करन की आई आ सब कुछ खत्म किने करया सीगा मैं तां कोई नहीं करया तू ही खत्म करके गया सी आपां दोनों ने कीता सी मेरी गल सुन लो मेरे वालों रिलेशन आज भी चल रहा है ते तू मेथों बिना पूछे ब्याह करवा लिया तैनू पता साडे ब्याह नू 9 महीने हो गए कल नू पहला करवा चौथ आ मेरे घर वाली दा ते तू अज आ गई चाके मुंह तैनू किसी ने कहा सी हुण पहला मैं तैनू घर किवें पता लगा साडा मैं तेरे तो पूछ के आवा ए मेरा भी घर है मेरा भी ओना ही हक बनदा मेरा भी नहीं मेरा ही ठीक है ए मेरा ही घर है ते प्रवीण नाले साडा घर तू कौन यार बिल्कुल अच्छा मैं कौन हुनी आ मैं तेरी गर्लफ्रेंड आ जिन्हों तू प्यार करदा सी प्यार करदा सी तू मेनू धोखा दित्ता यार बुलबुल मेरी गल सुन ला ठीक है जो अपना प्यार सी उदो प्यार हैगा सी आपा दोने पटियाला पढ़दे सी देख उदो मैं तेरे बहुत खर्चे चुके आज तक तेथों कदे कुछ नहीं लता ठीक है सिर्फ तू मेनू सुना रे तू मेरे खर्चे एफर्ट करे मैं सुना नहीं रहा मैं सिर्फ अद्धे पैसे तेनु मैं भी दंदी सी जे ना भुलया होवे मैं सिर्फ तेनु दस रहा हांगा भी बुलबुल मेरी गल सुन हाथ बना ला मेरी गृहस्थी खराब ना कर ठीक है तू इथों जा कोई भी बहाना बना रहे भी मैंने तो एमरजेंसी काम हो गया जदों तक मैं तेरा इहदे नाल तलाक नहीं कराउंदी उदों तक मैं इस घर च नहीं जाती तेरा दिमाग ठीक है तलाक
ਇਹ ਕੋਈ ਬਾਹਰਲਾ ਦੇਸ਼ ਹੈ ਵੀ ਇੱਕ ਸਕਿੰਟ ਚ ਤਲਾਕ ਹੋ ਜਾਂਦਾ ਇੱਥੇ ਤਲਾਕ ਤਲੂਕ ਨਹੀਂ ਹੁੰਦੇ ਇੱਥੇ ਇੱਕ ਵਾਰੀ ਵਿਆਹ ਹੁੰਦਾ ਹੈ ਇੰਡੀਆ ਪੰਜਾਬ ਹੈ ਇੱਥੇ ਵਿਆਹ ਪਵਿੱਤਰ ਇੱਕ ਰਿਸ਼ਤਾ ਤੂੰ ਕਹਿੰਦੇ ਵੀ ਵਿਆਹ ਤੋੜ ਦੋ ਤੇਰੇ ਵਾਸਤੇ ਯਾਰ ਤੈਨੂੰ ਮੈਨੂੰ ਐਂ ਦੱਸ ਪਹਿਲਾਂ ਤੈਨੂੰ ਅਕਲ ਨਹੀਂ ਹੈਗੀ ਮੈਨੂੰ ਅਕਲ ਹੈਗੀ ਤੈਨੂੰ ਅਕਲ ਹੈਗੀ ਕਿ ਨਹੀਂ ਪਹਿਲਾਂ ਮੈਨੂੰ ਇਹ ਗੱਲ ਦਾ ਜਵਾਬ ਦੇ ਦੇ ਮੈਨੂੰ ਅਕਲ ਸਾਰੀ ਹੈ ਜੇ ਤੈਨੂੰ ਅਕਲ ਹੋਵੇ ਤੂੰ ਉਰੇ ਆਵੇਂ ਮੇਰੀ ਮਰਜ਼ੀ ਮੈਂ ਆਵਾਂ ਨਾ ਆਵਾਂ ਹੂ ਆਰ ਯੂ ਹੂ ਆਰ ਯੂ ਤੂੰ ਕਹਿ ਰਹੀ ਹੈ ਹੂ ਆਈ ਐਮ ਫਿਰ ਤੂੰ ਇਹ ਕਰਨ ਕੀ ਹੈ ਜੇ ਤੂੰ ਮੈਨੂੰ ਪੁੱਛ ਹੀ ਰਹੀ ਆਂ ਤੂੰ ਮੈਨੂੰ ਇੱਕ ਗੱਲ ਦੱਸ ਤੂੰ ਮੈਨੂੰ ਧੋਖਾ ਕਿਉਂ ਦਿੱਤਾ ਤੇ ਬਿਨਾਂ ਪੁੱਛੇ ਵਿਆਹ ਕਿਉਂ ਕਰਵਾਇਆ ਮੇਰੀ ਗੱਲ ਸੁਣ ਬੁਲਬੁਲ ਜਦੋਂ ਆਪਾਂ ਦੋਨੇ ਇੱਕ ਦੂਜੇ ਨਾਲ ਪਿਆਰ ਸੀ ਠੀਕ ਹੈ ਦੋਨਾਂ ਤੋਂ ਗਲਤੀ ਹੋ ਗਈ ਹੁਣ ਇੱਕੋ ਗਲਤੀ ਮੈਂ ਸਾਰੀ ਜ਼ਿੰਦਗੀ ਤੂੰ ਗਲਤੀ ਕਰੀ ਸੀ ਮਤਲਬ ਤੂੰ ਮੇਰਾ ਟਾਈਮ ਪਾਸ ਕਰ ਰਿਹਾ ਸੀ ਤੂੰ ਵੀ ਤਾਂ ਟਾਈਮ ਪਾਸ ਕਰ ਰਹੀ ਸੀ ਨਾ ਤੂੰ ਵੀ ਤਾਂ ਟਾਈਮ ਪਾਸ ਹੀ ਕੀਤਾ ਸੀ ਮੈਂ ਕੋਈ ਟਾਈਮ ਪਾਸ ਨਹੀਂ ਕਰਿਆ ਡੇਵੀ ਤੇਰੇ ਨਾਲ ਤੂੰ ਮੈਨੂੰ ਚੀਟ ਹੀ ਕੀਤਾ ਸੀ ਠੀਕ ਹੈ ਨਾ ਮੈਂ ਤੇਰੇ ਮੈਸੇਜ ਦੇਖ ਰਹੀ ਸੀ ਚੀਟ ਤੂੰ ਕਰਿਆ ਦੇਖ ਦੋਨਾਂ ਨਹੀਂ ਕੀਤਾ ਤੂੰ ਵੀ ਕੀਤਾ ਮੈਂ ਵੀ ਕੀਤਾ ਜਦੋਂ ਮੈਂ ਤੇਰੀ ਚੀਟ ਦੇਖ ਲਿਆ ਤੂੰ ਮੈਨੂੰ ਚੀਟ ਕੀਤਾ ਉਸ ਤੋਂ ਬਾਅਦ ਮੈਂ ਤੈਨੂੰ ਕਿਹਾ ਵੀ ਭਾਈ ਮੇਰੇ ਘਰ ਦੇ ਨੇ ਕਿਹਾ ਵਿਆਹ ਕਰਵਾ ਲਾ ਮੈਂ ਪੱਕਾ ਤੇਰੇ ਨਾਲ ਵਿਆਹ ਕਰਵਾਉਂਦਾ ਪਰ ਮੇਰੇ ਕਰਮਾਂ 'ਚ ਤਾਂ ਫਿਰ ਪ੍ਰਵੀਨ ਲਿਖੀ ਸੀ ਨਾ ਹੁਣ ਕਰਮਾਂ ਦਾ ਕੌਣ ਮਿਟਾ ਦੂਗਾ ਮੇਰੇ ਭਾਗਾਂ 'ਚ ਪ੍ਰਵੀਨ ਸੀ ਕਰਮਾਂ ਨੂੰ ਮੈਂ ਮਿਟਾਵਾਂਗੀ ਨਾ ਤੇਰੇ ਕਰਮ ਮੈਂ ਚੰਗੇ ਕਰਾਂਗੀ ਤੂੰ ਮੇਰੇ ਨਾਲ ਵਿਆਹ ਕਰਵਾ ਲਾ ਉਹਨੂੰ ਤਲਾਕ ਦੇ ਕੇ ਇਸ ਤੋਂ ਪਹਿਲਾਂ ਮੈਂ ਕੋਈ ਹੋਰ ਕਦਮ ਚੱਕਾਂ ਜਾ ਕੇ ਤੇਰੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਦਾਂਗੀ ਮੈਂ ਹੱਦ 'ਚ ਰਹਿ अपनी जवान ते मैं रखना चाहनी है ना मैनूं पुछना पिया इत्थे मैं जिन्ने दिन रहांगी ना उन्ने दिन तैनूं मंजूर हो समझ आ गई ना ਕਰਤਾ ਕੀ ਹੈ ਮੈਨੂੰ ਗੁੱਸਾ ਦਿਖਾ ਕੇ ਗਿਆ ਗਲਤੀਆਂ ਸਾਰੀਆਂ ਆਪ ਵੀ ਨੇ ਹੁਣ ਮੇਰੇ ਸਿਰ ਤੇ ਪਾ ਰਿਹਾ ਕੋਈ ਨਾ ਦੇਖਦੀ ਹਾਂ ਕਿੰਨਾ ਕੁ ਟਾਈਮ ਆਪ ਦੀ ਘਰ ਵਾਲੀ ਨਾਲ ਸੁਖੀ ਰਹਿੰਦਾ ਪਰ ਤਾਂ ਇਹਦਾ ਉਜਾੜ ਕੇ ਹੀ ਚੈਨ ਲਵਾਂਗੀ ਮੈਂ ਪਰੀ ਹਾਂਜੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਸਿਰਫ ਹਾਂ ਜਾਂ ਨਾ ਚ ਗੱਲ ਦਾ ਜਵਾਬ ਤੁਸੀਂ ਮੈਨੂੰ ਪਿਆਰ ਕਰਦੇ ਹੋ ਕਿ ਨਾ ਇਹ ਵੀ ਪੁੱਛਣ ਵਾਲੀ ਗੱਲ ਆ ਕਰਦੀ ਆ ਪਿਆਰ ਕਿੰਨਾ ਕ ਲੈ ਇਹ ਕਿਹੜਾ ਲੀਟਰਾਂ ਚ ਮਿਲਿਆ ਜਾਂਦਾ ਜਾਂ ਮੀਟਰਾਂ ਚ ਮਿਲਿਆ ਜਾਂਦਾ ਪਿਆਰ ਬੰਦਾ ਕਰਦਾ ਤੇ ਉਹ ਤਾਂ ਕੁਝ ਨਹੀਂ ਪਤਾ ਹੁੰਦਾ ਲਿਮਿਟ ਦਾ ਕਿ ਮੈਂ ਸਾਨੂੰ ਬਾਲਾ ਪਿਆਰ ਕਰਦਾ ਮਤਲਬ ਐਨਾ ਇੰਨੇ ਤੋਂ ਵੀ ਐਨਾ ਮਤਲਬ ਐਨੇ ਤੋਂ ਵੀ ਐਨਾ ਬਾਲਾ ਜ਼ਿਆਦੇ ਅੱਜ ਕੀ ਹੋਗਾ ਨਹੀਂ ਸਕਦੇ ਮੈਨੂੰ ਕਿਉਂ ਆਣਾ ਮੈਂ ਸਿਰਫ ਤੁਹਾਨੂੰ ਇੱਕ ਗੱਲ ਕਹਿਣੀ ਸੀ ਮੇਰੇ ਨਾਲ ਪ੍ਰੋਮਿਸ ਕਰ ਇੱਕ ਚੀਜ਼ ਦਾ ਪ੍ਰੋਮਿਸ ਕਾਦਾ ਪ੍ਰੋਮਿਸ ਹੀ ਕਰ ਅਭੀ ਤੂੰ ਕਿਸੇ ਦੀ ਗੱਲਾਂ 'ਚ ਨਹੀਂ ਆਏਂਗੀ ਗੱਲਾਂ 'ਚ ਮੈਂ ਕਿਉਂ ਆਉਣ ਲੱਗੀ ਭਲਾ ਗੱਲਾਂ 'ਚ ਕਿਸੇ ਦੇ ਮਤਲਬ ਗੱਲ ਕੀ ਹੈ ਸਾਫ ਸਾਫ ਦੱਸੋ ਮੈਨੂੰ ਮੈਂ ਪ੍ਰਵੀਨ ਸਿਰਫ ਤੁਹਾਨੂੰ ਐਂ ਕਹਿਣਾ ਜਦੋਂ ਹੁਣਾ ਮਤਲਬ ਅੱਜ ਕੱਲ੍ਹ ਯਾਰ ਕਿਸੇ ਦਾ ਰਿਲੇਸ਼ਨਸ਼ਿਪ ਸਟਰੋਂਗ ਹੁੰਦਾ ਹਨਾ ਉਹਨੂੰ ਤੋੜਨ ਲਈ ਕਈ ਵਾਰੀ ਕੋਈ ਨਾ ਕੋਈ ਮਤਲਬ ਕੋਈ ਸਾਜ਼ਿਸ਼ਾਂ ਕਰਦਾ ਹਨਾ ਮਤਲਬ ਮੈਂ ਸਿੱਧਾ ਸਮਝਾਉਣਾ ਆਪਾਂ ਦੋਨੇ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ ਆਪਣੇ ਘਰੇ ਪਤਾ ਆਪਣੇ ਰਿਸ਼ਤੇਦਾਰਾਂ ਨੂੰ ਪਤਾ ਆਪਣੇ ਗਮਾਂਡ 'ਚ ਪਤਾ ਗਮਾਂਡ ਵਾਲੇ ਵੀ ਰਾਜੀ ਨਹੀਂ ਰਿਸ਼ਤੇਦਾਰ ਵੀ ਰਾਜੀ ਨਹੀਂ ਘਰ ਦੇ ਰਾਜੀ ਨੇ ਤਾਂ ਮੈਰਿਜ ਹੀ ਹੋ ਗਈ ਫਿਰ ਰਾਜੀ ਦਾ ਮਤਲਬ ਉਹ ਤਾਂ ਕੋਈ ਬੰਦਾ ਹੀ ਹੈ ਨਹੀਂ ਆ ਮੈਂ ਸਿਰਫ ਇੱਕ ਗੱਲ ਕਹਿਣਾ ਵੀ ਕੱਲ ਨੂੰ ਤੁਹਾਨੂੰ ਕੋਈ ਉਂਗਲਾਂ ਲਾਵੇ ਗਮਾਂਡ 'ਚ ਹੋਣਾ ਮੇਰੇ ਪ੍ਰਤੀ ਵੀ ਮੈਂ ਗਲਤ ਹਾਂ ਜਾਂ ਕੋਈ ਤੇਰੇ ਪ੍ਰਤੀ ਕਹੇ ਮੈਂ ਤੇਰੇ ਪ੍ਰਤੀ ਸੁਣ ਹੀ ਨਹੀਂ ਸਕਦਾ ਕਿਉਂਕਿ ਮੈਨੂੰ ਪਤਾ ਵੀ ਤੁਸੀਂ ਤਾਂ ਗਲਤ ਹੋ ਹੀ ਨਹੀਂ ਸਕਦੇ ਵੀ ਪਰ ਮੁੰਡੇ ਨੂੰ ਥੋੜਾ ਜਿਹਾ ਅਗਲਾ ਛੇਤੀ ਕਹਿ ਰਹਿੰਦਾ ਵੀ ਮੁੰਡਾ ਗਲਤ ਆ ਜ਼ਿਆਦਾ ਮੁੰਡੇ ਤੇ ਅਗਲਾ ਛੇਤੀ ਉਂਗਲਾਂ ਚੁੱਕ ਲੈਂਦਾ ਚੰਗਾ ਗਿਰ ਨਾ ਜਾਏ ਸਾਈਡ ਤੇ ਹੋ ਜਾ ਨਹੀਂ ਗਿਰਦਾ ਮੈਂ ਸਿਰਫ ਇਹ ਕਹਿ ਰਿਹਾ ਵੀ ਕੱਲ ਨੂੰ ਤੁਹਾਨੂੰ ਕੋਈ ਵੀ ਮੇਰੇ ਖਿਲਾਫ ਭੜਕਾਵੇ ਪਲੀਜ਼ ਕਿਸੇ ਦੀ ਗੱਲਾਂ 'ਚ ਨਾ ਆਇਓ ਰਿਕੁਐਸਟ ਲੈ ਤੁਸੀਂ ਹੱਥ ਕਾ ਤੋਂ ਬੰਨਣ ਲੱਗੇ ਮੈਂ ਕਦੇ ਕਿਸੇ ਦੀ ਗੱਲਾਂ 'ਚ ਆਉਂਦੀ ਆ ਨਾਲੇ ਤੁਹਾਨੂੰ ਪਤਾ ਮੈਂ ਤੁਹਾਨੂੰ ਕਿੰਨਾ ਪਿਆਰ ਕਰਦੀ ਆ ਉਹਨਾਂ ਯਕੀਨ ਵੀ ਕਰਦੀ ਆ ਤੁਹਾਡੇ ਤੇ ਪਰ ਪਲੀਜ਼ ਤੁਸੀਂ ਮੇਰਾ ਯਕੀਨ ਨਾ ਤੋੜ ਦਿਓ ਹਨਾ ਮੈਂ ਤੁਹਾਡਾ ਯਕੀਨ ਕਦੇ ਵੀ ਨਹੀਂ ਤੋੜਦਾ ਉਹ ਤਾਂ ਠੀਕ ਹੈ ਪਰ ਮੈਨੂੰ ਪਤਾ ਨਹੀਂ ਕਿਉਂ चल प्रवीन तू गलत ना सोच डेवी सही है ਧਿਆਨ ਨਾਲ ਆਇਓ
ਸਾਡਾ ਵੀਰ ਕਿਉਂ ਗੁੱਸਾ ਕਰਦੇ ਹੋ ਓਏ ਸਾਰਾ ਦਿਨ ਮੂੰਹ ਜਿਹਾ ਬਣਾਈ ਰੱਖਣਾ ਯਾਰ ਬੁਲਬੁਲ ਤੈਨੂੰ ਪਤਾ ਵੀ ਹੁਣ ਮੈਂ ਵਿਆਹ ਹੈ ਗਿਆ ਫਿਰ ਮੈਂ ਤਾਂ ਨਹੀਂ ਵਿਆਹੀ ਗਈ ਨਾ ਮੇਰਾ ਤਾਂ ਪੂਰਾ ਹੱਕ ਬਣਦਾ ਆ ਮੈਂ ਤੈਨੂੰ ਕਿਵੇਂ ਸਮਝਾਵਾਂ ਵੀ ਯਾਰ ਵਿਆਹ ਵਰੇ ਬੰਦੇ ਦੀ ਜ਼ਿੰਦਗੀ ਹੋਰ ਹੁੰਦੀ ਹੈ ਕੁਮਾਰੀ ਦੀ ਹੋਰ ਓਹੋ ਕਿਉਂ ਟੈਨਸ਼ਨ ਲਈ ਹੈ ਡੈਵੀ ਉਹਦੀ ਦੇਖੀ ਰੋਣ ਵਾਲੀ ਕੀ ਗੱਲ ਹੈ ਇਹਦੇ ਚ ਆਪਾਂ ਕੋਈ ਨਾ ਤੇਰੀ ਉਹ ਘਰ ਵਾਲੀ ਨਾਲ ਆਪਾਂ ਤਲਾਕ ਦਵਾ ਦਾਂਗੇ ਯਾਰ ਕਿੱਡੀ ਕੁ ਗੱਲ ਹੈ ਬਸ ਸਿੰਪਲ ਚੀਜ਼ਾਂ ਨੇ ਤਾਂ ਤਲਾਕ ਦਵਾ ਤਾਂ ਵਿਆਹ ਕਰਾ ਲੈ ਕੱਲ ਨੂੰ ਫਿਰ ਤੂੰ ਤਲਾਕ ਦਵਾ ਦੀ ਆਪਦੇ ਆਪ ਨੂੰ ਮੇਰੇ ਨਾਲੋਂ ਫਿਰ ਹੋਰ ਵਿਆਹ ਕਰਾ ਲਾਂਗੇ ਇਹ ਤਾਂ ਚੱਲੀ ਜਾਊਗਾ ਕਿ ਆਪਾਂ ਅਮਰੀਕਾ ਚ ਬੈਠੇ ਨਾ ਇੰਡੀਆ ਚ ਥੋੜੀ ਡੈਵੀ ਕੀ ਗੱਲਾਂ ਨੇ ਇਹ ਫਿਰ ਇੰਡੀਆ ਚ ਪੋਸੀਬਲ ਨਹੀਂ ਚੀਜ਼ਾਂ ਇਹ ਫਿਰ ਤੂੰ ਨਾ ਮੇਰੇ ਨਾਲ ਰਿਲੇਸ਼ਨ ਤੋੜਦਾ ਤੈਨੂੰ ਕੀ ਲੋੜ ਸੀ ਇੱਥੇ ਵਿਆਹ ਕਰਾਉਣ ਦੀ ਇਹਦੇ ਨਾਲ ਯਾਰ ਪਲੀਜ਼ ਬੁਲਬੁਲ ਤੂੰ ਬਗ ਜਾ ਮੰਨ ਲੈ ਗੱਲ ਮੈਂ ਨਹੀਂ ਜਾਣ ਵਾਲੀ ਮੈਂ ਵਿਆਹ ਕਰਾਉਣਾ ਤਾਂ ਤੇਰੇ ਨਾਲ ਹੀ ਕਰਾਉਣਾ ਤੇ ਇਹਨੂੰ ਤਲਾਕ ਦੇ ਦੇ ਚੁੱਪ ਕਰਕੇ ਤੇ ਮੈਥੋਂ ਬੁਰਾ ਕੋਈ ਨਹੀਂ ਹੋਊਗਾ ਫਿਰ ਰੱਬਾ ਕਦੀ ਵੀ ਟਰਸਟ ਨਾ ਕਰੋ ਕਿਸੇ ਕੁੜੀ ਤੇ ਮੈਂ ਤਾਂ ਇਹੀ ਕਹੂੰਗਾ ਸਾਰੇ ਮੁੰਡਿਆਂ ਨੂੰ ਕਿ ਕੁੜੀਆਂ ਹੀ ਕਰਦੀਆਂ ਨੇ ਵੀ ਯਾਰ ਜਦੋਂ ਅੱਛਾ ਮੈਂ ਐਵੇਂ ਕਰਿਆ ਜਿਹੜਾ ਤੂੰ ਮੇਰੇ ਨਾਲ ਕੀਤਾ ਉਹ ਯਾਰ ਉਹਨਾਂ ਦਾ ਦੋਨਾਂ ਨੂੰ ਮਜ਼ਾ ਆਉਂਦਾ ਸੀ ਨਾ ਆਪਣੀ ਰਿਲੇਸ਼ਨ ਚ ਹੁਣ ਯਾਰ ਮੈਂ ਤੇਰੇ ਬਿਨਾਂ ਰਹਿ ਸਕਦਾ ਤੂੰ ਮੇਰੇ ਬਿਨਾਂ ਰਹਿ ਜਾ ਯਾਰ ਐਵੇਂ ਕਿਉਂ ਰਹਿ ਜਾ ਤੂੰ ਰਹਿ ਸਕਦਾ ਪਰ ਮੈਂ ਤੇਰੇ ਬਿਨਾਂ ਮੈਂ ਤੈਨੂੰ ਬਸ ਗੱਲ ਕਹਿਤੀ ਇਹਨੂੰ ਦੇ ਦੇ ਤਲਾਕ ਮੈਂ ਤਾਂ ਤੇਰੇ ਨਾਲ ਹੀ ਰਹਿਣਾ ਪਸੰਦ ਕਰੂੰਗੀ ਮੈਂ ਤਾਂ ਫਸ ਗਿਆ ਯਾਰ ਬੁਲਬੁਲ ਮੇਰੀ ਗੱਲ ਸੁਣ ਲਾ ਚੱਲ ਮੈਂ ਇੱਕ ਦਿਨ ਪ੍ਰੋਮਿਸ ਕਰਦਾ ਮੈਂ ਤੇਰੇ ਨਾਲ ਦੁਬਾਰਾ ਰਿਲੇਸ਼ਨ ਚ ਆਉਣ ਨੂੰ ਤਿਆਰ ਆ ਪਰ ਪਲੀਜ਼ ਤੂੰ ਵਗ ਜਾ ਆਪਾਂ ਬਾਹਰੇ ਚੋਰੀ ਚੋਰੀ ਮਿਲਿਆ ਕਰਾਂਗੇ ਸਾਡੇ ਘਰੋਂ ਵਗ ਜਾ ਪਲੀਜ਼ ਹੁਣ ਇੰਨਾ ਕਹਿਤਾ ਹੁਣ ਇਦੋਂ ਵੱਧ ਮੈਂ ਕੀ ਕਹਾਂ ਸ਼ਰਮ ਤਾਂ ਨਹੀਂ ਆਉਂਦੀ ਤੈਨੂੰ ਆ ਗੱਲ ਕਰਦੇ ਨੂੰ ਮੈਂ ਤੇਰੇ ਨਾਲ ਐਵੇਂ ਲੁਕ ਲੁਕ ਕੇ ਖੇ ਜ਼ਰੂਰੀ ਥੋੜੀ ਖਾਣੀ ਐ ਮੈਂ ਮੇਰੀ ਵਾਈਫ ਦਾ ਦਿਲ ਨਹੀਂ ਤੋੜਨਾ ਚਾਹੁੰਦਾ ਯਾਰ ਉਧਰੋਂ ਤੇਰਾ ਵੀ ਚੱਲ ਮੈਂ ਮੰਨਦਾ ਵੀ ਆਪਣਾ ਇੱਕ ਟਾਈਮ ਤੇ ਰਿਲੇਸ਼ਨ ਸੀਗਾ ਹੁਣ ਆਪਾਂ ਚੋਰੀਓ ਮਿਲ ਲਿਆ ਕਰਾਂਗੇ ਯਾਰ ਤੂੰ ਜੋ ਕਹੀ ਕਰਾਂਗੇ ਪਰ ਪਲੀਜ਼ ਇੱਕ ਵਾਰੀ ਹੁਣ ਤੂੰ ਬਗ ਜਾ ਰੁਕ ਮੈਂ ਨਹੀਂ ਜਾ ਸਕਦੀ ਲੈ ਤੇਰੀ ਥਲਾਮ ਲੈ ਕਾਫੀ ਸਮਾਂ ਹੋ ਗਿਆ ਗਿਆਨ ਦੇਖ ਕੇ ਆਵਾਂ ਜੇ ਗਈ ਇਹਨੂੰ ਪਤਾ ਦਵਿੰਦਰ ਜੀ ਗੁੱਸਾ ਹੋ ਜਾਣਾ ਵੀ ਮੇਰੇ ਤੇ ਸ਼ੱਕ ਕਰਦੀ ਆ ਪਰ ਚੰਦਰਾ ਦਿਲ ਮੰਨਦਾ ਵੀ ਨਹੀਂ ਚਲ ਇੱਕ ਵਾਰ ਦੇਖ ਕੇ ਆਉਂਦੀ ਆ ਦਵਿੰਦਰ ਜੀ ਇਹ ਸਭ ਕੀ ਹੋ ਰਿਹਾ ਉਹ ਪ੍ਰਵੀਨ ਇਹ ਤਾਂ ਮੇਰੀ ਫਰੈਂਡ ਆ ਥੋੜਾ ਜਿਹਾ ਕਲੋਜ਼ ਜ਼ਿਆਦਾ ਹੋ ਜਾਂਦੀ ਕਿਉਂਕਿ ਓਪਨ ਮਾਈਂਡਡ ਹੈ ਨਾ ਐਕਸਕਿਊਜ਼ ਮੀ ਆਪ ਲੋਕ ਸੁਣੋ ਨਾ ਬਸ ਖਤਮ ਹੈ ਅੱਜ ਤੋਂ ਬਾਅਦ ਤੇਰਾ ਡਰਾਮਾ ਖਤਮ ਹੈ ਮੇਰੀ ਗੱਲ ਸੁਣ ਲੈ ਮੇਰਾ ਇਹਨਾਂ ਰਿਲੇਸ਼ਨ ਪਹਿਲਾਂ ਵੀ ਸੀ ਤੇ ਹੁਣ ਵੀ ਹੈ ਆਦਾ ਟਿੰਡ ਪੜੀ ਚੱਕ ਕੇ ਨਾ ਤੂੰ ਦਫਾ ਹੋਇਆ ਇਹ ਸਭ ਕੀ ਆ ਮੈਂ ਮੇਰੇ ਪਿਆਰ ਚ ਕਮੀ ਕੀ ਰਹਿ ਗਈ ਸੀ ਦਵਿੰਦਰ ਜੀ ਜਿਹੜਾ ਤੁਸੀਂ ਮੇਰੇ ਨਾਲ ਐਡਾ ਧੋਖਾ ਕੀਤਾ ਉਹ ਤਾਂ ਮਜ਼ਾਕ ਕਰ ਰਹੀ ਆ ਉਹ ਹੈਲੋ ਕੀ ਮਤਲਬ ਹੈ ਮੈਂ ਕੋਈ ਮਜ਼ਾਕ ਨਹੀਂ ਕਰ ਰਹੀ ਇਹ ਤੈਨੂੰ ਤਲਾਕ ਦਊਗਾ ਤੇ ਕੱਲ ਨੂੰ ਕਰਵਾ ਜੋ ਦਾ ਵਰਤ ਮੈਂ ਰੱਖਾਂਗੀ ਆਪਣੇ ਹਸਬੰਡ ਲਈ ਤੇ ਤੂੰ ਆਪਦੇ ਹਸਬੰਡ ਲਈ ਰੱਖ ਲਈ ਜਿਹੜਾ ਤੇਰਾ ਹਸਬੰਡ ਹੈਗਾ ਹੈਲੋ ਕੀ ਕੀ ਡਰਾਮਾ ਕਰ ਰਹੇ ਤੂੰ ਆਪਦੇ ਘਰ ਵਾਲੀ ਸਾਹਮਣੇ ਹੁਣ ਤੂੰ ਮੁੱਕਰ ਨਾ ਮੈਂ ਵਿਆਹੀ ਵਰੀ ਨਹੀਂ ਹੈਗੀ ਜੇ ਤੂੰ ਵਿਆਹੇ ਵਰਿਆ ਤੇਰਾ ਮਤਲਬ ਇਹ ਨਹੀਂ ਹੈਗਾ ਤੂੰ ਜੋ ਮਰਜ਼ੀ ਕਰੀਆਂ ਮੈਂ ਮੈਨੂੰ ਧੋਖਾ ਦੇ ਕੇ ਪ੍ਰਵੀਨ ਇਹਨੇ ਤੇ ਨਾ ਧੋਖਾ ਕਰੇ ਇਹਦੀ ਗੱਲਾਂ ਚ ਨਾ ਆਪਦੇ ਪੇਕਿਆਂ ਨੂੰ ਫੋਨ ਕਰ ਲਾ ਤੇ ਫੋਨ ਕਰਕੇ ਇੱਥੇ ਚੱਲ ਜਾ ਇਹਦਾ ਕੋਈ ਪਤਾ ਨਹੀਂ ਹੈਗਾ ਬੁਲਬੁਲ ਬਹੁਤ ਹੋ ਗਈਆਂ ਤੇਰੀਆਂ ਜਿੱਦਾਂ ਠੀਕ ਆ ਤੂੰ ਹੁਣ ਜਾ ਸਾਡੇ ਘਰੋਂ ਮੇਰੇ ਪਿਆਰ ਚ ਕਮੀ ਕਿੱਥੇ ਰਹਿ ਗਈ ਜਿਹੜੀ ਤੈਨੂੰ ਇਹਦੀ ਲੋੜ ਪੈ ਗਈ ਪ੍ਰਵੀਨ ਇਹ ਮਜ਼ਾਕ ਕਰ ਰਹੀ ਹੈ ਤਾਂ ਇਹਨੇ ਮੈਨੂੰ ਕਹਿਸ ਕਹਿੰਦੀ ਉਹਨਾਂ ਆਪਾਂ ਮਜ਼ਾਕ ਕਰਾਂਗੇ ਕਹਿੰਦੀ ਉਹਦੇ ਨਾਲ ਮੈਂ ਕੋਈ ਮਜ਼ਾਕ ਇਹ ਜਿਹਾ ਮਜ਼ਾਕ ਕਰਦੇ ਹੁੰਦੇ ਆ ਮੇਰੀ ਜਾਨ ਨਿਕਲੀ ਜਾ ਰਹੀ ਹੈ ਤੇ ਬੁਲਬੁਲ ਦੱਸ ਦੇ ਵੀ ਆਪਾਂ ਮਜ਼ਾਕ ਕਰ ਰਹੇ ਹਾਂ ਆਪਾਂ ਕੋਈ ਮਜ਼ਾਕ ਨਹੀਂ ਕਰ ਰਹੇ ਤੂੰ ਮੈਨੂੰ ਪਿਆਰ ਕਰਦਾ ਸੀ ਮੈਂ ਤੈਨੂੰ ਪਿਆਰ ਕਰਦੀ ਆ ਤੇ ਤੈਨੂੰ ਧੋਖਾ ਦੇ ਰਹੇ ਨੇ ਗੱਲਾਂ ਚ ਨਾ ਤੂੰ ਪ੍ਰਵੀਨ ਤੂੰ ਬੋਲ ਲਿਆ ਏ ਬੁਲਬੁਲ ਯਾਰ ਪਲੀਜ਼ ਹੁਣ ਤਾਂ ਰੱਬ ਦਾ ਵਾਸਤਾ ਮੰਨ ਲਿਆ ਵੀ ਮੈਂ ਮਜ਼ਾਕ ਕਰ ਰਹੀ ਆ ਮੈਂ ਤੁਹਾਡੇ ਮੂਰੇ ਹੱਥ ਬੰਦ ਨਹੀਂ ਆ ਮੈਂ ਬਾਹਰ ਆ ਗਿਆ ਤੁਹਾਡੇ ਤੋਂ ਦਵਿੰਦਰ ਛੱਡ ਇਹਨੂੰ ਜਾ ਇੱਥੋਂ ਕੀ ਗੱਲਾਂ ਤੇਰੀਆਂ ਜਦੋਂ ਇਹਨੇ ਇਸ ਗੱਲ ਦਾ ਪਤਾ ਲੱਗ ਗਿਆ ਪਰ ਵਧੀਆ ਗੱਲ ਹੈ ਤੂੰ ਖੁਸ਼ ਆ ਹੁਣ ਹਾਂ ਮੈਂ ਬਹੁਤ ਖੁਸ਼ ਆ ਹੈ ਉਹ ਦਿਮਾਗ ਖਰਾਬ ਆ ਤੇਰਾ ਚੰਗਾ ਪੜਾ ਆਪਣਾ ਰਿਲੇਸ਼ਨ ਹੁਣ ਚੱਲ ਸਾਰੀ ਸੀ ਚੋਰੀਆਂ ਜਿਵੇਂ ਪਹਿਲਾਂ ਚੱਲਦਾ ਸੀ ਮੈਂ ਚੋਰੀ ਚਲਾਣੀ ਹੀ ਨਹੀਂ ਮੈਂ ਇਸ ਘਰ ਦੀ ਮਾਲਕਣ ਬਣਨਾ ਤੇ ਮੈਂ ਤੇਰੀ ਵਾਈਫ ਬਣਨਾ ਘਰ ਦੀ ਮਾਲਕਣ ਤਾਂ ਬਾਅਦ ਚ ਬਣੇਗੀ ਪਹਿਲਾਂ ਮੈਨੂੰ ਨੌਕਰ ਬਣਵਾਏਂਗੀ ਕਿਉਂਕਿ ਮੇਰੇ ਮੰਮੀ ਡੈਡੀ ਨੇ ਸਾਰੀ ਪ੍ਰਾਪਰਟੀ ਉਹਦੇ ਨਾਮ ਕੀਤੀ ਹੋਈ ਆ ਉਹ ਮੈਨੂੰ ਵੀ ਕੱਢੂ ਘਰੋਂ ਹਾਂ ਕੋਈ ਨਾ ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗ ਹੀ ਗਿਆ ਉਹ ਤਾਂ ਪ੍ਰਾਪਰਟੀ ਮਿੰਟਾਂ ਛੱਡ ਕੇ ਜਾਊਗੀ ਦੇਖੀ ਉਹ ਤਾਂ ਟਿੰਡ ਫੋੜੀ ਚੱਕ ਕੇ ਜਾਊਗੀ ਚੱਲ ਇੱਥੇ ਆ ਜੀ
हाय वो मेरी तो हासी वासी जिंदगी नू खराब करू बुलबुल। ए रब्बा मैनू तू ही बचा, कल नू कर बचाओ तो उधर तो हूँ मेरा वर्त बुलबुल रखूगी, उधर प्रवीण हूँ मैं किदा वर्त खिलावां।